ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਇਟਲੀ ਦੇ ਪੇਪਰਾਂ ਬਾਰੇ ਆਪਾਂ ਗੱਲ ਕਰਨੀ ਆ। ਇਟਲੀ ਦੇ ਜਿਹੜੇ ਪੇਪਰ 2025 ਚ ਕਦੋਂ ਖੁੱਲੇ ਆ ਤੇ ਕੀ ਇਹ ਹੱਲੇ ਤੱਕ ਓਪਨ ਹੈਗੇ ਆ ਜਾਂ ਬੰਦ ਹੋ ਗਏ ਤੇ ਕਦੋਂ ਇਹਨਾਂ ਦੀ ਕਲਿਕ ਡੇਟ ਆਊਗੀ। ਐਪਲੀਕੇਸ਼ਨ ਭਰਨ ਤੋਂ ਲੈ ਕੇ ਵੀਜ਼ੇ ਤੱਕ ਆਪਾਂ ਤੁਹਾਨੂੰ ਸਾਰੀ ਗਾਈਡ ਕਰਾਂਗੇ ਸਟੈਪ ਬਾय ਸਟੈਪ। ਸੋ ਮੈਂ ਦੱਸਵਾਂ, ਇਟਲੀ ਦਾ ਜਿਹੜੇ ਪੇਪਰ ਵਾਜ ਆ ਇਹਨੂੰ ਕੋਟਾ ਇੱਕ ਹੁੰਦਾ ਵਾ ਗਵਰਨਮੈਂਟ ਦੁਆਰਾ ਹਰ ਸਾਲ ਜਿਹੜਾ ਅਨਾਉਂਸ ਕੀਤਾ ਜਾਂਦਾ, ਉਹਨੂੰ ਡੈਕਰੇਟੋ ਫਲੂਸੀ ਕਹਿੰਦੇ ਆ ਕੋਟੇ ਨੂੰ। ਇਹ ਕੋਟਾ 2025 ਦਾ ਜੁਲਾਈ ਚ ਜਿਹੜਾ ਸੀ ਆਖਰੀ ਜਿਹੜਾ ਕੋਟਾ ਸੀਗਾ 2025 ਦਾ, ਤੇ 31 ਜੁਲਾਈ ਤੱਕ ਜਿਹੜੇ ਪੇਪਰ ਭਰ ਹੋਣੇ ਸੀ। ਇਹ ਯੂਰਪ ਚ ਜਿਹੜੇ ਬੰਦੇ ਨਹੀਂ ਹੈਗੇ, ਨਾਨ ਯੂਰਪੀਅਨ ਆ, ਚਾਹੇ ਇੰਡੀਅਨ, ਪਾਕਿਸਤਾਨੀ, ਨੇਪਾਲੀ, ਬੰਗਲਾਦੇਸ਼ੀ ਕਿਤੋਂ ਵੀ ਆ ਤੁਸੀਂ, ਉਹਨਾਂ ਵਾਸਤੇ ਜਿਹੜੇ ਇਹ ਕੋਟੇ ਅਲੱਗ-ਅਲੱਗ ਮੁਲਕਾਂ ਦੇ ਪੂਰੇ ਦੁਨੀਆ ਤੋਂ ਜਿਹੜੇ ਹੁੰਦੇ ਆ। ਹਰੇਕ ਕੋਟੇ ਦਾ ਵਿੱਚ ਐਗਰੀਕਲਚਰ ਤੋਂ ਲੈ ਕੇ ਟੂਰਿਜ਼ਮ, ਹਾਰਟੀਕਲਚਰ, ਕੰਸਟਰਕਸ਼ਨ ਤੋਂ ਲੈ ਕੇ ਹੋਰ ਜਿਹੜੀ ਇੰਡਸਟਰੀ ਰਿਲੇਟਡ ਜਿਹੜੇ ਆ ਸਾਰੀਆਂ ਜੌਬਸ ਹੁੰਦੀਆਂ ਵਾ। ਤਾਂ ਵੰਡੇ ਹੁੰਦੇ ਆ ਸੀਜ਼ਨਲ ਤੇ ਨਾਨ ਸੀਜ਼ਨਲ ਤੇ ਡੋਮੈਸਟਿਕ ਪੇਪਰਾਂ 'ਚ। ਸੋ ਹੁਣ ਬਹੁਤ ਸਾਰੇ ਕਮੈਂਟ ਆ ਰਹੇ ਆ ਕਿ 2025 ਦਾ ਭਾਜੀ ਪੇਪਰ ਭਰ ਹੋ ਸਕਦੇ। ਸੋ ਮੈਂ ਪਹਿਲਾਂ ਦੱਸਾਂ ਕਿ 2025 ਦਾ ਹੁਣ ਪੇਪਰ ਨਹੀਂ ਭਰ ਹੋਣੇ, ਕੰਮ ਕਹਾਣੀ ਖਤਮ ਹੋ ਗਈ ਆ। ਤੇ ਜੇ ਤੁਸੀਂ ਕਲਿਕ ਡੇਟ ਜਿਨ੍ਹਾਂ ਦੀ ਫਰਵਰੀ 'ਚ ਸੀਗੀਆਂ, ਉਹਨਾਂ ਦੇ ਤਕਰੀਬਨ 90% ਨੌਲੇ ਉਸ ਤੇ ਜਿਹੜੇ ਆ ਚੁੱਕੇ ਆ। ਤੇ ਜੇ ਤੁਹਾਡਾ ਏਜੰਟ ਹੱਲੇ ਵੀ ਤੁਹਾਨੂੰ ਕਹਿ ਰਿਹਾ ਕਿ ਉਡੀਕ ਕਰੋ ਬਈ ਨੌਲਾ ਉਸ ਤਾਂ ਆ ਜਾਊਗਾ, ਨੌਲੇ ਉਸ ਤੇ ਦਾ ਭਾਵ ਵਰਕ ਪਰਮਿਟ ਤੁਹਾਡਾ ਡਨ ਵਾ, ਓਕੇ ਹੋ ਗਿਆ, ਉਹਨੂੰ ਨੌਲਾ ਉਸਤਾ ਕਹਿੰਦੇ ਆ। ਨੌਲਾ ਉਸਤਾ ਜੇ ਨਹੀਂ ਆਇਆ ਤਾਂ ਉਡੀਕ ਨਾ ਕਰੋ। ਸੋ ਪਹਿਲਾਂ ਆਪਾਂ ਗੱਲ ਕਰਦੇ ਹਾਂ ਤੁਹਾਡੇ ਪੇਪਰ ਕਿਵੇਂ ਭਰ ਹੋਣੇ ਆ। ਜਿਹੜਾ 2025 ਜੁਲਾਈ ਚ 31 ਆਖਰੀ ਤਰੀਕ ਸੀ, ਉਦੋਂ ਪੇਪਰ ਜਿਹੜੇ ਆ ਆਨਲਾਈਨ ਪੋਰਟਲ ਜਿਹੜਾ ਗਵਰਨਮੈਂਟ ਨੇ ਨਵਾਂ ਸ਼ੁਰੂ ਕੀਤਾ ਵਾ, ਜਿਹਦੇ ਨਾਲ ਪ੍ਰੋਸੈਸ ਕਾਫੀ ਤੇਜ਼ ਹੋਇਆ ਵਾ। ਉਦੋਂ ਪੇਪਰ ਉਹ ਭਰ ਹੋਣੇ ਸੀ, ਉਹ ਵੀ ਤੁਹਾਡੇ ਇਟਾਲੀਅਨ ਇੰਪਲਾਇਰ ਦੁਆਰਾ, ਚਾਹੇ ਤੁਸੀਂ ਸਿੱਧਾ ਜੋਬ ਆਫਰ ਲਿਆ ਵਾ ਜਾਂ ਕਿਸੇ ਏਜੰਟ ਥਰੂ ਲਿਆ ਵਾ। ਸੋ ਪੇਪਰ ਉਹਨੇ ਜਿਹੜਾ ਪੋਰਟਲ ਤੇ ਜਾ ਕੇ ਇਟਾਲੀਅਨ ਇਮੀਗ੍ਰੇਸ਼ਨ ਜੀ ਤੇ ਜਾ ਕੇ ਉਹਨੇ ਉਹ ਭਰਨਾ ਸੀਗਾ, ਪੇਪਰ ਭਰ ਹੋਣੇ ਸੀ। ਤੇ ਉਹਦਾ ਹੁਣ 1 ਅਕਤੂਬਰ ਨੂੰ ਕਲਿਕ ਡੇਟ ਵਾ। ਇਹ ਹੁੰਦੀ ਆ ਕਲਿਕ ਡੇਟ, ਭਾਵ ਜਮਾ ਜਿਹੜੇ ਹੋਣੇ ਆ ਪੇਪਰ। ਸੋ ਜਮਾ ਹੋਣੇ ਆ 1 ਅਕਤੂਬਰ ਨੂੰ। 1 ਅਕਤੂਬਰ ਨੂੰ ਜਿਹੜੇ ਪੇਪਰ ਜਮਾ ਹੋਣੇ ਆ, ਉਦੋਂ ਅਪਲਾਇਰ ਦੁਆਰਾ ਸਾਰੇ ਜਿਹੜੇ ਸਾਡੇ ਡਾਕੂਮੈਂਟ, ਦਸਤਾਵੇਜ਼ ਆ ਜਿਹੜੇ ਅਪਲਾਈ ਕੀਤੇ ਸੀ ਉਹਨੇ ਪੋਰਟਲ ਤੇ, ਉਹ ਅਪਲੋਡ ਕਰਨੇ ਆ। ਸੋ ਜਦੋਂ ਉਹ ਵੈਰੀਫਿਕੇਸ਼ਨ ਤੋਂ ਬਾਅਦ ਸਾਡਾ ਜਦੋਂ ਗਵਰਨਮੈਂਟ ਕਹਿੰਦੀ ਕਿ ਓਕੇ ਆ, ਤਾਂ ਨੌਲਾ ਉਸਦਾ ਭਾਵ ਵਰਕ ਪਰਮਿਟ ਸਾਡੇ ਪੇਪਰ ਨਿਕਲ ਜਾਂਦੇ ਆ। ਉਹ ਤੁਹਾਨੂੰ ਤੁਹਾਡੇ ਮੁਲਕ ਕਿਤੇ ਵੀ ਤੁਸੀਂ ਬੈਠੇ ਆ, ਇੰਡੀਆ, ਪਾਕਿਸਤਾਨ, ਨੇਪਾਲ, ਬੰਗਲਾਦੇਸ਼, ਤੁਹਾਨੂੰ ਉਹ ਆਉਂਦਾ ਵਾ ਤੁਹਾਡੇ ਏਜੰਟ ਕੋਲ, ਜਾਂ ਜਿਵੇਂ ਤੁਸੀਂ ਵੀ ਅਪਲਾਈ ਕੀਤਾ ਸਿੱਧੇ ਤਾਂ ਸਿੱਧੇ ਰੂਪ ਚ ਆਊਗਾ। ਤੇ ਉਹਨੂੰ ਤੁਸੀਂ ਲੈ ਕੇ ਜਿਹੜਾ ਤੁਹਾਡਾ ਵੈਲਿਡ ਪਾਸਪੋਰਟ, ਤੁਹਾਡਾ ਮੈਡੀਕਲ, ਤੁਹਾਡੀ PCC, ਨੌਲਾ ਉਸਤਾ, ਤੁਹਾਡਾ ਵਰਕ ਕੰਟਰੈਕਟ, ਤੁਹਾਡਾ ਫੰਡ ਅਰੇਂਜਮੈਂਟ ਕੀ ਹੈਗੇ ਆ, ਤੁਹਾਡੀ ਅਕੋਮੋਡੇਸ਼ਨ ਕੀ ਆ, ਇਹ ਸਾਰੇ ਜਿਹੜੇ ਚੀਜ਼ਾਂ ਮੇਨ ਵਾ ਜਿਹਦੇ ਕਰਕੇ ਜਿਹੜਾ ਵੀਜ਼ਾ ਤੁਹਾਡਾ ਲੱਗਦਾ ਵਾ ਇਟਾਲੀਅਨ ਐਮਬੈਸੀ 'ਚ ਪੇਪਰ ਜਮ੍ਹਾਂ ਕਰਾਉਣ ਤੋਂ ਬਾਅਦ। ਹੁਣ ਗੱਲ ਖੜ ਜੀ, ਕਿੰਨਾ ਕੁ ਸਮਾਂ ਲੱਗਦਾ? 2 ਮਹੀਨੇ ਤੋਂ ਜ਼ਿਆਦਾ ਨਹੀਂ ਲੱਗਦੇ। ਜੇ ਤੁਹਾਨੂੰ 3 ਮਹੀਨੇ ਹੋ ਗਏ ਆ, 3.5 ਮਹੀਨੇ ਹੋ ਗਏ, ਭਾਵ ਤੁਹਾਡਾ ਜਾਂ ਤਾਂ ਉਧਰੋਂ ਜਦੋਂ ਵੈਰੀਫਿਕੇਸ਼ਨ ਹੁਣ ਡਬਲ ਹੁੰਦੀ ਆ, ਜੋ ਤੁਸੀਂ ਪਾਕਿਸਤਾਨ, ਇੰਡੀਆ, ਨੇਪਾਲ ਕਿਤੇ ਵੀ ਆ, ਐਮਬੈਸੀ ਤੁਸੀਂ ਪੇਪਰ ਜਮ੍ਹਾਂ ਕਰਾਉਂਦੇ ਆ, ਉਸ ਤੋਂ ਬਾਅਦ ਐਮਬੈਸੀ ਫੇਰ ਤੁਹਾਡੇ ਮਾਲਕ ਨੂੰ ਈਮੇਲ ਕਰਦੀ ਆ ਕਿ ਆਹ ਬੰਦੇ ਦਾ ਵੀਜ਼ਾ ਵਾ, ਨੌਲਾ ਉਸਤਾ ਵਾ, ਵੀ ਇਹ ਤੇਰੇ ਕੋਲ ਕੰਮ ਕਰਨ ਆ ਰਿਹਾ, ਕਿ ਓਕੇ ਆ, ਫਾਈਨ ਵਾ। ਜਦੋਂ ਉਧਰੋਂ ਰਿਪਲਾਈ ਆਏਗੀ, 10 ਦਿਨ ਦਾ ਟਾਈਮ ਹੁੰਦਾ, ਜੇ ਉਹ ਕਰਦਾ ਵਾ ਤਾਂ ਵੀਜ਼ਾ ਤੁਹਾਡਾ ਨਿਕਲ ਜਾਂਦਾ 2 ਮਹੀਨੇ ਦੇ ਵਿੱਚ, ਨਹੀਂ ਤਾਂ ਖਾਲੀ ਪੇਪਰ ਮੁੜੇ ਆਉਂਦੇ ਤੁਹਾਡੇ ਕੋਲ। ਸੋ 90% ਜਿਹੜੇ ਆ ਵੀਜ਼ੇ ਲੱਗ ਰਹੇ ਆ। ਤੇ ਜੇ ਆਪਾਂ ਗੱਲ ਕਰੀਏ ਰੋਮੇ ਸਾਈਡ ਦੀ, ਭਾਵ ਇੰਗਲਿਸ਼ ਰੋਮ ਕਹਿ ਦਿੰਦੇ ਆ, ਇਟਾਲੀਅਨ ਰੋਮੇ ਕਹਿੰਦੇ ਆ, ਤੇ ਰੋਮੇ ਸਾਈਡ ਦੇ ਇਸ ਵਾਰ ਜਿਹੜੇ ਪੇਪਰ ਜ਼ਿਆਦਾਤਰ ਨਹੀਂ ਨਿਕਲੇ ਹੈਗੇ, ਕਿਉਂਕਿ ਉਧਰ ਜਿਹੜੇ ਬੰਦੇ ਮੈਂ ਦੱਸਿਆ ਫਰੋਡ ਜ਼ਿਆਦਾ ਕਰਦੇ, ਖਾਸ ਕਰਕੇ ਆਪਣੇ ਪਾਕਿਸਤਾਨ ਏਰੀਆ ਦੇ ਬੰਦੇ ਉਧਰ ਰਹਿੰਦੇ ਆ। ਕਿਸੇ ਮੈਂ ਮੁਲਕ ਨੂੰ ਬਦਨਾਮ ਨਹੀਂ ਕਰ ਰਿਹਾ, ਪਰ ਉੱਥੇ ਚੋਰੀ ਠੱਗੀ ਪੇਪਰਾਂ ਦੀ ਜ਼ਿਆਦਾ ਹੁੰਦੀ ਆ। ਤੇ ਪਾਕਿਸਤਾਨੀਆਂ ਦੇ ਜਿਨ੍ਹਾਂ ਦੇ ਨਹੀਂ ਨਿਕਲੇ, ਉਹ ਚੱਕਰ ਇਹ ਆ ਕਿ ਪਿੱਛੇ 100-150 ਜਿਹੜਾ ਫੇਕ ਨੌਲਾ ਉਸਤਾ ਬੰਦੇ ਪਹੁੰਚ ਗਏ ਸੀ ਵੀਜ਼ੇ ਲੈ ਕੇ ਉੱਥੇ ਇਟਲੀ ਵਿੱਚ। ਉਹਦੇ ਕਰਕੇ ਸਖਤੀ ਵੱਧ ਗਈ ਆ, ਜਿਹਦੇ ਕਰਕੇ ਹੁਣ ਵੀਜ਼ੇ ਘੱਟ ਲੱਗ ਰਹੇ ਆ ਪਾਕਿਸਤਾਨ ਵਾਲੇ ਬੰਦੇ। ਤੁਹਾਨੂੰ ਕੋਈ ਲਾਰਾ ਲਾ ਰਿਹਾ ਕਿ ਫਰਵਰੀ ਵਾਲੀ ਕਲਿਕ ਡੇਟ ਸੀ, ਹਲੇ ਤੱਕ ਉਡੀਕ ਕਰੋ, ਨਹੀਂ ਨਿਕਲਣੇ, ਉਹ ਟਾਈਮ ਓਵਰ ਹੋ ਗਿਆ। ਜੁਲਾਈ ਵਾਲੇ ਦਾ ਰਹਿ ਗਿਆ, ਅਕਤੂਬਰ ਦੀ ਵਾਰੀ ਆ। ਤੇ ਉਸ ਤੋਂ ਬਾਅਦ 20 ਤੋਂ 26 ਦੇ ਵੀ ਪੇਪਰ ਅਕਤੂਬਰ ਵਿੱਚ ਕਲਿਕ ਡੇਟ ਜਿਹੜੀਆਂ ਮਾਫ ਕਰਨਾ 20 ਤੋਂ 26 ਦੇ ਜਿਹੜੇ ਪੇਪਰ ਆ ਓਪਨ ਹੋਣ ਜਾ ਰਹੇ ਅਕਤੂਬਰ, ਉਹ ਵੀ ਤੁਸੀਂ ਖਿਆਲ ਰੱਖੋ। ਤੇ ਕਿਸੇ ਜੈਨੂਅਨ ਬੰਦੇ ਨੂੰ, ਕਿਸੇ ਭਰੋਸੇ ਵਾਲੇ ਬੰਦੇ ਨਾਲ ਹੀ ਸੰਪਰਕ ਕਰੋ, ਤਾਂ ਕਿ ਜਿਹੜੇ ਪੇਪਰ ਤੁਹਾਡੀ ਕਲਿਕ ਡੇਟ ਅਗਲੇ ਸਾਲ ਜਿਹੜੀਆਂ 20 ਤੋਂ 26 ਵਾਲੀਆਂ ਆਉਣੀਆਂ ਵਾ, ਤਾਂ ਤੁਸੀਂ ਆਪਣੇ ਸਹੀ ਟਾਈਮ ਤੇ ਪੇਪਰ ਜਮ੍ਹਾਂ ਕਰਾ ਕੇ ਵੀਜ਼ਾ ਲੈ ਪਾਓ। ਸੋ ਬਹੁਤ ਸਾਰੀਆਂ ਕੁਐਰੀਜ਼ ਆ ਰਹੀਆਂ ਸੀ ਕਿ ਇਟਲੀ ਦੇ ਪੇਪਰਾਂ ਬਾਰੇ ਦੱਸੋ। ਮੈਂ ਸੋਚਿਆ ਕਿਉਂ ਨਾ ਇੱਕ ਵੀਡੀਓ ਬਣਾ ਕੇ
ਤੁਹਾਨੂੰ ਇਹ ਸਾਰੀ ਜਾਣਕਾਰੀ ਦਿੱਤੀ ਜਾਵੇ ਕਿ 2025 ਤੋਂ ਪੇਪਰ ਹੁਣ ਬੰਦ ਹੋ ਗਏ ਆ, ਕਲਿੱਕ ਡੇਟ ਬਚੀ ਹੈ ਤੇ 20 ਤੋਂ 26 ਦੀ ਤਿਆਰੀ ਕਰ ਲਓ। ਸੋ ਦੱਸਿਓ ਇਹ ਜਾਣਕਾਰੀ ਕਿਵੇਂ ਲੱਗੀ, ਸ਼ੇਅਰ ਕਰਨੀ, ਲਾਈਕ ਕਮੈਂਟ ਕਰਨਾ। ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਰੱਬ ਰੱਖਾ।